ਸਾਈਮਨ ਵੱਲੋਂ ਰਾਸ਼ਨ ਵੰਡਣ ਦੀ ਸੂਚਨਾ ਮਿਲਦੀ ਹੈ ਤੇ ਮਨਜੀਤ ਨੇ ਵੀ ਉਸ ਨੂੰ ਕਾਲ ਕਰ ਲਈ। ਉਸ ਨੇ ਪੀੜਿਤ ਨੂੰ ਰਾਸ਼ਨ ਦੇਣ ਤੋਂ ਸਾਫ਼ ਮਨਾ ਕਰ ਦਿੱਤਾ ਤੇ ਕਹਿਣ ਲੱਗਾ, ਤੁਸੀਂ ਸਾਨੂੰ ਵੋਟ ਨਹੀਂ ਪਾਈ ਤੇ ਅਸੀਂ ਰਾਸ਼ਨ ਨਹੀਂ ਦੇਵਾਂਗੇ। ਜਦੋਂ ਇਸ ਗੱਲ ਤੇ ਮਨਜੀਤ ਨੇ ਸਰਪੰਚ ਨੂੰ ਕਿਹਾ, ਰਾਸ਼ਨ ਦੇਣਾ ਤੁਹਾਡੀ ਜ਼ਿੰਮੇਵਾਰੀ ਹੈ। ਸਰਪੰਚ ਇਸ ਗੱਲੋਂ ਅੱਗ ਬਬੂਲਾ ਹੋ ਗਿਆ ਤੇ ਫੋਨ ਕੱਟ ਕੇ ਉਹਨਾਂ ਦੇ ਘਰ ਆ ਕੇ ਮਾਰ ਕੁੱਟ ਕਰ ਦਿੱਤੀ। ਹਾਂਜੀ, ਕੀ ਹਾਲ ਜੀ ਤੁਹਾਡਾ? ਦੀ ਰਿਪੋਰਟ।